designated for that purpose. Thank you, Mr. Speaker. ਇਹ ਬਜਟ ਲਿਬਰਲਸ ਤੇ ਐਨਡੀਪੀ ਦੇ ਦਰਮਿਆਨ ਟਰੂਡੋ ਸਰਕਾਰ ਨੂੰ 2025 ਤੱਕ ਸਮਰਥਨ ਦੇਣ ਦੇ ਸਮਝੌਤੇ ਤੋਂ ਬਾਅਦ ਜਾਰੀ ਹੋਣ ਵਾਲਾ ਪਹਿਲਾ ਤੇ ਇੰਪੋਰਟੈਂਟ ਦਸਤਾਵੇਜ਼ ਹੋਵੇਗਾ। ਦੋਹੇ ਪਾਰਟੀਆਂ ਦੇ ਦਰਮਿਆਨ ਹੋਏ ਇਕਰਾਰਨਾਮੇ ਦੇ ਵਿੱਚ ਕਈ ਨਵੀਆਂ ਫੈਡਰਲ ਵਚਨਬੱਧਤਾਵਾਂ ਸ਼ਾਮਲ ਹਨ, ਜਿਸ ਵਿੱਚ ਘੱਟ ਆਮਦਨ ਵਾਲੇ ਕੈਨੇਡੀਅਨਸ ਦੇ ਲਈ ਇੱਕ ਨੈਸ਼ਨਲ ਡੈਂਟਲ ਕੇਅਰ ਪ੍ਰੋਗਰਾਮ ਤੇ ਨਾਲ ਹੀ ਨੈਸ਼ਨਲ ਫਾਰਮਾਕੇਅਰ ਪ੍ਰੋਗਰਾਮ ਦੀ ਸਿਰਜਣਾ ਵੱਲ ਕਦਮ ਚੁੱਕੇ ਜਾਣਾ ਸ਼ਾਮਲ ਹੈ। ਕੈਨੇਡਾ ਸਰਕਾਰ ਦਾ ਹੁਣ ਸਾਰੇ ਸੂਬਿਆਂ ਤੇ ਟੈਰੀਟੋਰੀਜ਼ ਦੇ ਨਾਲ $10 ਪਰ ਡੇ $10 ਪ੍ਰਤੀ ਦਿਨ ਦੀ ਔਸਤ ਲਾਗਤ ਵਾਲੇ ਚਾਈਲਡ ਕੇਅਰ ਪ੍ਰੋਗਰਾਮ ਤੇ ਸਮਝੌਤਾ ਹੋ ਗਿਆ। ਪਿਛਲੇ ਦਿਨੀ ਡਗ ਫੋਰਡ ਨੇ ਵੀ ਇਹ ਸਮਝੌਤਾ ਕਬੂਲ ਕਰ ਲਿਆ। ਇਹ ਵੀ ਇੱਕ ਵੱਡੇ ਪੈਮਾਨੇ ਦਾ ਪ੍ਰੋਜੈਕਟ ਹੈ ਜਿਸ ਵਿੱਚ ਵੱਡਾ ਸਰਕਾਰੀ ਖਰਚਾ ਸ਼ਾਮਲ ਹੋਵੇਗਾ। ਕੈਨੇਡਾ ਦੇ ਨਿਕਾਸੀ ਘਟਾਉਣ ਦੇ ਟੀਚਿਆਂ ਨੂੰ ਪ੍ਰਾਪਤ ਕਰਨ ਦੇ ਲਈ ਚੱਲ ਰਿਹਾ ਕੰਮ ਵੀ ਇਸ ਬਜਟ ਦੇ ਪ੍ਰਮੁੱਖ ਤੱਤਾਂ ਦੇ ਵਿੱਚੋਂ ਇੱਕ ਹੋਵੇਗਾ। ਫੈਡਰਲ ਸਰਕਾਰ ਨੇ 2030 ਤੱਕ ਨਿਕਾਸੀਆਂ ਵਿੱਚ ਕਟੌਤੀ ਕਰਨ ਦੇ ਲਈ $9.1 ਬਿਲੀਅਨ ਦੇ ਨਵੇਂ ਖਰਚ ਦਾ ਵੀ ਐਲਾਨ ਕਰ ਦਿੱਤਾ ਹੈ ਤੇ ਇਸ ਸਾਲ ਦੇ ਬਜਟ ਵਿੱਚ ਕੁਝ ਨਵੇਂ ਸੋਸ਼ਲ ਪ੍ਰੋਗਰਾਮ ਸ਼ਾਮਿਲ ਕੀਤੇ ਜਾਣ ਦੀ ਆਸ ਵੀ ਬਣੀ ਹੋਈ ਹੈ ਤੇ ਇਹਨਾਂ ਪ੍ਰੋਗਰਾਮਸ ਦੇ ਸੰਬੰਧੀ ਐਨਡੀਪੀ ਦਾ ਸਹਿਯੋਗ ਹਾਸਲ ਕਰਨ ਦੇ ਲਈ ਲਿਬਰਲਸ ਨੇ ਵਾਅਦਾ ਕੀਤਾ ਸੀ ਤੇ ਇਸ ਵਿੱਚ ਨੈਸ਼ਨਲ ਫਾਰਮਾਕੇਅਰ ਤੇ ਡੈਂਟਲ ਕੇਅਰ ਸੰਬੰਧੀ ਪਹਿਲੇ ਕਦਮ ਸ਼ਾਮਿਲ ਹੈ ਤੇ ਇਸ ਬਜਟ ਦੇ ਵਿੱਚ ਹਾਊਸਿੰਗ ਸੰਬੰਧੀ ਵੀ ਕਦਮਾਂ ਦੇ ਤਹਿਤ ਕਈ ਬਿਲੀਅਨ ਡਾਲਰ ਦਾ ਐਲਾਨ ਹੋ ਸਕਦਾ ਹੈ। ਇਸ ਸੰਬੰਧੀ ਬੀਤੇ ਸਾਲ ਦੀ ਚੋਣ ਵਿੱਚ ਲਿਬਰਲਸ ਤੇ ਨਿਊ ਡੈਮੋਕ੍ਰੇਟਸ ਐਨਡੀਪੀ ਇਹਨਾਂ ਦੋਨਾਂ ਨੇ ਚੋਣ ਪ੍ਰਚਾਰ ਦੇ ਵਿੱਚ ਵੀ ਵਾਅਦੇ ਕੀਤੇ ਸੀ ਤੇ ਉਸ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਵਾਅਦੇ ਸਰਕਾਰ ਦੇ ਵੱਲੋਂ ਕੀਤੇ ਜਾ ਚੁੱਕੇ ਨੇ। ਹੁਣ ਦੂਜੇ ਪਾਸੇ ਜੇ ਦੇਖੀਏ ਤੇ ਸਭ ਤੋਂ ਵੱਡਾ ਖਰਚਾ ਯੂਕਰੇਨ ਤੇ ਰੂਸ ਦੀ ਜੰਗ ਤੋਂ ਬਾਅਦ ਹੋਣ ਵਾਲਾ ਹੈ। ਉਮਰਦਰਾਜ ਹੋ ਚੁੱਕੇ ਕੈਨੇਡਾ ਦੇ CF-18 ਲੜਾਕੂ ਜਹਾਜ਼ਾਂ ਦੀ ਥਾਂ ਨਵੇਂ ਲੜਾਕੂ ਜਹਾਜ਼ ਖਰੀਦਣ ਦੀ ਕੈਨੇਡਾ ਦੀ ਦਹਾਕੇ ਤੋਂ ਚੱਲੀ ਆ ਰਹੀ ਖੋਜ ਮੁੱਕ ਗਈ ਲੱਗਦੀ ਹੈ। ਲਿਬਰਲ ਸਰਕਾਰ ਨੇ ਇਹ ਐਲਾਨ ਕੀਤਾ ਕਿ ਉਹ ਅਮਰੀਕੀ ਕੰਪਨੀ ਲੌਕਹੀਡ ਮਾਰਟਿਨ ਤੋਂ F-35 ਲੜਾਕੂ ਜਹਾਜ਼ ਖਰੀਦਣ ਦੇ ਲਈ ਫਾਈਨਲ ਗੱਲਬਾਤ ਕਰ ਰਿਹਾ ਹੈ। ਲਿਬਰਲ ਸਰਕਾਰ ਨੇ ਐਲਾਨ ਕੀਤਾ ਕਿ ਦੇਸ਼ ਵੱਲੋਂ 88 F-35 ਫਾਈਟਰ ਜੈਟਸ ਹਾਸਲ ਕੀਤੇ ਜਾ ਰਹੇ ਹਨ। ਇਸ ਸੰਬੰਧੀ ਫਾਈਨਲ ਨੈਗੋਸੀਏਸ਼ਨਸ ਸ਼ੁਰੂ ਹੋ ਗਈਆਂ ਹਨ। ਪ੍ਰੋਕਿਉਰਮੈਂਟ ਮਿਨਿਸਟਰ ਫਿਰਮੇਨਾ ਥਾਸੀ ਅਤੇ ਰੱਖਿਆ ਮੰਤਰੀ ਅਨੀਤਾ ਆਨੰਦ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਫਾਈਟਰ ਜੈਟਸ ਦੀ ਇਹ ਖਰੀਦ ਲੌਕਹੀਡ ਮਾਰਟਿਨ ਤੋਂ ਕੀਤੀ ਜਾਵੇਗੀ। ਸਟੀਵਨ ਹਾਰਪਰ ਦੀ ਕੰਜ਼ਰਵੇਟਿਵ ਸਰਕਾਰ ਨੇ ਸਾਲ 2010 ਦੇ ਵਿੱਚ 65 F-35 ਜੈਟਸ ਖਰੀਦਣ ਦਾ ਵਾਅਦਾ ਕੀਤਾ ਸੀ ਤੇ ਇਸ ਤੋਂ ਬਾਅਦ ਕੀਮਤਾਂ ਤੇ ਕੈਪੇਬਿਲਿਟੀ ਨੂੰ ਲੈ ਕੇ ਉੱਠੇ ਸਵਾਲਾਂ ਦੇ ਕਾਰਨ ਇਸ ਤੋਂ ਅੱਗੇ ਨਹੀਂ ਵਧਿਆ ਜਾ ਸਕਿਆ ਤੇ ਅੱਜ ਦੇ ਐਲਾਨ ਬਾਰੇ ਵੀ ਦੱਸਿਆ ਗਿਆ ਕਿ ਇਹ ਡਨ ਡੀਲ ਨਹੀਂ ਹੈ। ਸਰਕਾਰ ਕੋਲ ਹੁਣ ਵੀ ਆਪਸ਼ਨ ਹੈ ਕਿ ਸਾਬ ਦੇ ਨਾਲ ਉਹਨਾਂ ਦੇ ਫਾਈਟਰ ਜੈਟਸ ਤੇ ਚਰਚਾ ਕੀਤੀ ਜਾ ਸਕਦੀ ਹੈ। ਹਾਲਾਂਕਿ ਅਜਿਹਾ ਉਸ ਵੇਲੇ ਹੋਵੇਗਾ ਜੇਕਰ ਲੌਕਹੀਡ ਮਾਰਟਿਨ ਨਾਲ ਨੈਗੋਸੀਏਸ਼ਨਸ ਦੇ ਵਿੱਚ ਕੋਈ ਅੜਿੱਕਾ ਪੈਂਦਾ। ਖਰੀਦਦਾਰੀ ਦੇ ਲਈ $19 ਬਿਲੀਅਨ ਦਾ ਖਰਚਾ ਆਉਣ ਦੀ ਗੱਲ ਆਖੀ ਗਈ ਹੈ ਤੇ ਸਰਕਾਰ ਨੂੰ ਆਸ ਹੈ ਕਿ ਇਸ ਸੰਬੰਧੀ ਫਾਈਨਲ ਕੰਟਰੈਕਟ ਇਸ ਸਾਲ ਦੇ ਅੰਤ ਤੱਕ ਤਿਆਰ ਹੋ ਜਾਵੇਗਾ ਤੇ ਦੇਸ਼ ਦੇ ਵਿੱਚ ਪਹਿਲਾ 에ਅਰਕ੍ਰਾਫਟ 2025 ਤੱਕ ਪਹੁੰਚ ਸਕਦਾ ਹੈ। ਹਾਲਾਂਕਿ ਫਾਈਟਰ ਜੈਟਸ ਦੀ ਪੂਰੀ ਗਿਣਤੀ ਦੇਸ਼ ਨੂੰ ਸਾਲ 2032 ਤੱਕ ਹਾਸਲ ਹੋ ਸਕਦੀ ਹੈ। Our government promised Canadians a competitive procurement process to ensure that we are getting the right aircraft at the right price while maximizing economic benefits to Canadians. We committed to running an open, fair, and competitive process, and we are delivering on that promise. We engaged an independent third-party reviewer at the outset to assess the quality and effectiveness of our procurement approach. And from the beginning, an independent fairness monitor has been engaged in every step of this process to ensure a level playing field for all bidders. The fact we received proposals from 3 eligible suppliers demonstrates that there was and is a competitive market out there for fighter jets. Multiple teams of subject matter experts rigorously assessed the proposals against elements of capability, cost, and economic benefits to Canada. Following a thorough evaluation process in December 2021, the Government of Canada announced that 2 of the 3 bidders, Saab and Lockheed Martin, remained eligible in the process. Since then, government officials have continued to diligently analyze both proposals and determine the next steps. Recently, officials from PSPC, DND, and ISED unanimously recommended that they proceed to finalization of a contract with the top-ranked bidder rather than entering into competitive dialogue. Because we designed a process that is free from political interference,
neither myself nor my colleagues were told which bidder was top ranked, only that the results of analysis led to this conclusion and recommendation. I agreed with the recommendation. This morning, officials informed me that the top-ranked bidder is Lockheed Martin, and officials will now enter into the finalization phase of the process with Lockheed Martin. I want to be clear that this is not a final contract, and the fact is that there is still work to do before a contract can be awarded. The next phase is about making sure that entering into a contract with Lockheed Martin will provide Canada with value for money, flexibility, protection against risks, performance and delivery assurances, as well as other important requirements. ਤੇ ਉਧਰ ਇਸ ਡੀਲ ਨੂੰ ਸਿਰੇ ਚੜਨ ਵਿੱਚ ਭਾਵੇਂ ਅਜੇ ਟਾਈਮ ਲੱਗੇਗਾ, ਪਰ ਕਈ ਸਵਾਲ ਹੈ ਜਿਨ੍ਹਾਂ ਦੇ ਅਜੇ ਤੱਕ ਜਵਾਬ ਹਾਸਲ ਨਹੀਂ ਹੋ ਸਕੇ, ਜਿਵੇਂ ਕਿ ਇਹਨਾਂ ਜਹਾਜ਼ਾਂ ਦੀ ਕੀਮਤ ਕੀ ਹੋਵੇਗੀ, ਇਹ ਕੈਨੇਡਾ ਕਦੋਂ ਆਉਣੇ ਸ਼ੁਰੂ ਹੋਣਗੇ, ਕੀ ਪਿਛਲੇ 12 ਸਾਲ ਦੀ ਬਹਿਸ ਤੇ ਦੇਰੀ ਜਾਇਜ਼ ਸੀ। ਪ੍ਰੋਕਿਉਰਮੈਂਟ ਮੰਤਰੀ ਫਿਲਮੋਨਾ ਤਾਸੀ ਨੇ, ਰੱਖਿਆ ਮੰਤਰੀ ਅਨੀਤਾ ਆਨੰਦ ਨੇ, ਇਹਨਾਂ ਦੋਨਾਂ ਨੇ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਇਹ ਪੁਸ਼ਟੀ ਕੀਤੀ ਕਿ ਲੌਕਹੀਡ ਮਾਰਟਿਨ ਦੇ ਲੜਾਕੂ ਜਹਾਜ਼ਾਂ ਨੇ ਸਵੀਡਨ ਦੇ ਸਾਬ ਗ੍ਰਿਪਨ ਨੂੰ ਮੁਕਾਬਲੇ ਵਿੱਚ 6 ਦੇ ਕੇ ਆਪਣੀ ਥਾਂ ਪੱਕੀ ਕੀਤੀ ਹੈ। ਕੈਨੇਡਾ ਦੇ CF-18 ਨੂੰ ਬਦਲੀ ਕਰਨ ਦੇ ਲਈ 88 ਨਵੇਂ F-35 ਖਰੀਦਣ ਵਾਸਤੇ ਇਸ ਹਫ਼ਤੇ ਸਰਕਾਰ ਇਸ ਕੰਪਨੀ ਦੇ ਨਾਲ ਰਸਮੀ ਗੱਲਬਾਤ ਸ਼ੁਰੂ ਕਰੇਗੀ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਗੱਲਬਾਤ ਨੂੰ ਸਿਰੇ ਚੜਨ ਦੇ ਵਿੱਚ 7 ਮਹੀਨੇ ਦਾ ਸਮਾਂ ਲੱਗ ਸਕਦਾ ਹੈ ਤੇ ਇਸ ਸਾਲ ਦੇ ਅੰਤ ਤੱਕ ਜਹਾਜ਼ਾਂ ਦੀ ਖਰੀਦ ਦਾ ਇਹ ਕੰਟਰੈਕਟ ਸਿਰੇ ਚੜ ਸਕਦਾ ਹੈ। ਟਾਸੀ ਤੇ ਆਨੰਦ ਨੇ ਆਖਿਆ ਕਿ ਜੇ ਲੌਕਹੀਡ ਮਾਰਟਿਨ ਨਾਲ ਗੱਲਬਾਤ ਸਿਰੇ ਨਹੀਂ ਚੜਦੀ ਤਾਂ ਗ੍ਰਿਪਨ ਦੇ ਲੜਾਕੂ ਜਹਾਜ਼ ਖਰੀਦਣ ਦੇ ਲਈ ਸਰਕਾਰ ਸਾਬ ਦੇ ਨਾਲ ਗੱਲਬਾਤ ਕਰ ਸਕਦੀ ਹੈ। That's the rationale behind the Future Fighter Capability Project, the largest investment in our Royal Canadian Air Force in over 30 years. As Minister Tassi mentioned, this procurement has been an open, transparent, competitive, and rigorous process for a simple reason. We need the right aircraft at the right price. This has been a hard-fought competition, and we thank all bidders for their participation. Le Canada possède l'un des plus grands espaces aériens au monde, et nous devons nous assurer que notre prochaine flotte d'avions de chasse est flexible, agile et capable de répondre à une large éventail de menaces. At every step of the way, bidders have had to prove their aircraft design can meet Canada's unique requirements, including the ability to operate in our north. All bids were rigorously assessed on capability, cost, and economic benefit, and the F-35 from Lockheed Martin with the United States government has emerged as the top bidder. The F-35 is in operational use by NORAD and NATO partners in missions around the globe. It has proven to be a mature, capable, and interoperable aircraft, and that is why we are moving to the finalization phase of this procurement. This is the 6th out of 7 phases, and we are working towards awarding a contract this year. ਹੁਣ ਸਰਕਾਰ ਲਗਾਤਾਰ ਖਰਚੇ ਕਰ ਰਹੀ ਹੈ। ਉਧਰ ਦੂਜੇ ਪਾਸੇ ਸਿਹਤ ਮੰਤਰੀ ਜੀਨ ਇਵ ਡਕਲੋ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਦੇ ਵੱਲੋਂ ਪ੍ਰੋਵਿੰਸ਼ੀਅਲ ਹੈਲਥ ਸਿਸਟਮ ਨੂੰ $2 ਬਿਲੀਅਨ ਦੀ ਮਦਦ ਭੇਜੀ ਜਾ ਸਕਦੀ ਹੈ। ਇਸ ਦੇ ਨਾਲ ਕੋਵਿਡ-19 ਪੈਂਡੈਮਿਕ ਦੇ ਕਾਰਨ ਹੋਏ ਸਰਜੀਕਲ ਅਤੇ ਡਾਇਗਨੋਸਟਿਕ ਬੈਕਲੌਗਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਬਿੱਲ C-17 ਵਿੱਚ ਇਸ ਪੈਸੇ ਦੀ ਗੱਲ ਆਖੀ ਗਈ ਹੈ। ਇਸ ਤੋਂ ਪਹਿਲਾਂ ਫੈਡਰਲ ਸਰਕਾਰ ਨੇ ਪਿਛਲੇ ਸਾਲ ਗਰਮੀ ਰੁੱਤ ਦੇ ਵਿੱਚ $4 ਬਿਲੀਅਨ ਦੇ ਫੈਡਰਲ ਹੈਲਥ ਟ੍ਰਾਂਸਫਰ ਨੂੰ ਦੱਸਿਆ ਸੀ ਤੇ ਦੇਸ਼ ਭਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਨਾਨ ਐਮਰਜੈਂਸੀ ਪ੍ਰੋਸੀਜਰਸ ਨੂੰ ਡਿਲੇ ਕੀਤਾ ਗਿਆ ਸੀ। ਇਸ ਦੇ ਚੱਲਦਿਆਂ ਹਜ਼ਾਰਾਂ ਲੱਖਾਂ ਕੈਨੇਡੀਅਨਸ ਦੇ ਇਲਾਜ ਦੇ ਵਿੱਚ ਦੇਰੀ ਹੋਈ ਹੈ। In many cases, the pandemic has brought to light problems that have already existed for many years and made things even more difficult. This is particularly true in the case of delays for surgeries, diagnostics, and treatments of all kinds. This problem was not and is not new, but the pandemic has contributed to exacerbating it even more acutely. These delays are a burden that can be very hard to bear for the affected patients, their families, and their loved ones,
as well as for the healthcare workers caring for them. Imagine for a moment that you were diagnosed with cancer, recommended surgery, and that, when the time comes, you're informed that your surgery must be postponed. The reality is that for lack of time, lack of staff, and lack of space available to operate, too many of our fellow citizens have suffered and are still suffering this ordeal. In 2022, this should simply not be happening in Canada. Today, on behalf of the federal government, we are pleased to announce an investment of $2 billion to help our provincial and territorial partners significantly reduce the backlog of surgeries delayed because of COVID-19. This major investment could help provinces and territories clearing hundreds of thousands of backlog surgeries, such as cancer and heart surgeries or hip replacements. These amounts will be transferred to our provincial and territorial partners through a one-time top-up of the Canada Health Transfer. This is a significant first step on the road to addressing the major healthcare challenges ahead of us. ਤੇ ਨਾਟੋ ਲੀਡਰਾਂ ਦੀ ਹੰਗਾਮੀ ਬੈਠਕ ਦੇ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਕੈਨੇਡਾ ਦੇ ਵੱਲੋਂ ਯੂਕਰੇਨ ਨੂੰ ਹੋਰ ਹਥਿਆਰ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਟਰੂਡੋ ਦੀ ਇਹ ਵਚਨਬੱਧਤਾ ਅਜਿਹੇ ਸਮੇਂ ਦੇ ਵਿੱਚ ਆਈ ਹੈ ਜਦੋਂ ਉਹਨਾਂ ਦੀ ਖੁਦ ਦੀ ਰੱਖਿਆ ਮੰਤਰੀ ਅਨੀਤਾ ਆਨੰਦ ਨੇ ਜਨਤਕ ਤੌਰ ਤੇ ਕਿਹਾ ਸੀ ਕਿ ਕੈਨੇਡੀਅਨ ਮਿਲਟਰੀ ਦੇ ਕੋਲ ਦਾਨ ਲਈ ਉਪਲਬਧ ਵਾਧੂ ਹਥਿਆਰਾਂ ਦਾ ਭੰਡਾਰ ਕਾਫੀ ਹੱਦ ਤੱਕ ਖਤਮ ਹੋ ਗਿਆ। ਟਰੂਡੋ ਨੇ ਕਿਹਾ ਕਿ ਅਸੀਂ ਜੋ ਵੀ ਸੰਭਵ ਮਦਦ ਹੋ ਸਕੇ ਉਸ ਨੂੰ ਕਰਨਾ ਜਾਰੀ ਰੱਖਾਂਗੇ, ਜਿਵੇਂ ਕਿ ਯੂਕਰੇਨੀਅਨ ਰਾਸ਼ਟਰਪਤੀ ਵੋਲੋਦੀਮੀਰ ਜ਼ੈਲੈਂਸਕੀ ਨੇ ਵੱਖ-ਵੱਖ ਨਵੇਂ ਉਪਕਰਨਾਂ ਦੀ ਮੰਗ ਕੀਤੀ ਹੈ। ਅਸੀਂ ਦੇਖ ਰਹੇ ਹਾਂ ਕਿ ਅਸੀਂ ਕੀ ਭੇਜ ਸਕਦੇ ਹਾਂ। ਅਸੀਂ ਉਹ ਉਪਕਰਨ ਸਿੱਧੇ ਯੂਕਰੇਨੀਅਨਸ ਦੇ ਲਈ ਖਰੀਦਣ ਤੇ ਵਿਚਾਰ ਕਰਨ ਦੇ ਲਈ ਵੀ ਵਚਨਬੱਧ ਹਾਂ। ਪ੍ਰਧਾਨ ਮੰਤਰੀ ਨੇ ਇਸ ਬਾਰੇ ਕੋਈ ਵੇਰਵੇ ਨਹੀਂ ਦਿੱਤੇ ਕਿ ਕੈਨੇਡਾ ਕੀ ਯੋਗਦਾਨ ਪਾਵੇਗਾ ਜਾਂ ਕੀ ਖਰੀਦ ਸਕਦਾ ਹੈ। ਟਰੂਡੋ ਨੇ ਪਹਿਲਾਂ ਨਾਲੋਂ ਵਧੇਰੇ ਪੁਰਜ਼ੋਰ ਤਰੀਕੇ ਦੇ ਨਾਲ ਇਹ ਇਸ਼ਾਰਾ ਵੀ ਦਿੱਤਾ ਕਿ ਕੈਨੇਡਾ ਸਰਕਾਰ ਰੱਖਿਆ ਤੇ ਵਧੇਰੇ ਖਰਚ ਕਰਨ ਦੇ ਲਈ ਤਿਆਰ ਹੈ। ਟਰੂਡੋ ਨੂੰ ਪਿਛਲੇ ਕੁਝ ਹਫ਼ਤਿਆਂ ਤੋਂ ਕੈਨੇਡਾ ਦੇ ਰੱਖਿਆ ਬਜਟ ਬਾਰੇ ਵਾਰ-ਵਾਰ ਸਵਾਲ ਵੀ ਪੁੱਛਿਆ ਗਿਆ ਸੀ, ਪਰ ਉਹਨਾਂ ਨੇ ਇਸ ਦਾ ਸਿੱਧਾ ਜਵਾਬ ਨਹੀਂ ਦਿੱਤਾ। ਲਿਬਰਲ ਸਰਕਾਰ ਦੀ 2017 ਦੀ ਰੱਖਿਆ ਨੀਤੀ ਵਿੱਚ ਅਗਲੇ ਇੱਕ ਦਹਾਕੇ ਦੇ ਦੌਰਾਨ ਮਿਲਟਰੀ ਤੇ 70% ਖਰਚ ਵਧਾਉਣ ਦੇ ਲਈ ਇੱਕ ਸਮਾਂ ਸਾਰਣੀ ਤੈਅ ਕੀਤੀ ਗਈ ਸੀ, ਪਰ ਨਵੇਂ ਸਮਾਜੋ ਸਮਾਨ ਦੀ ਜਿਹੜੀ ਖਰੀਦ ਆ ਉਹਦੇ ਵਿੱਚ ਦੇਰੀ ਕਾਰਨ ਬਹੁਤੇ ਟੀਚੇ ਪੂਰੇ ਨਹੀਂ ਹੋ ਸਕੇ ਸੀ। ਨਾਟੋ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਮੈਂਬਰ ਦੇਸ਼ ਜੂਨ ਦੇ ਵਿੱਚ ਨਾਟੋ ਲੀਡਰਾਂ ਦੀ ਦੁਬਾਰਾ ਮੁਲਾਕਾਤ ਹੋਣ ਤੱਕ ਆਪਣੀਆਂ ਸੋਧੀਆਂ ਰੱਖਿਆ ਯੋਜਨਾਵਾਂ ਪੇਸ਼ ਕਰਨਗੇ। ਟਰੂਡੋ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਦੀ ਸਰਕਾਰ ਰੱਖਿਆ ਖਰਚ ਵਿੱਚ ਪਹਿਲਾਂ ਤੋਂ ਕੀਤੇ ਵਾਅਦੇ ਤੋਂ ਵੱਧ ਇਜ਼ਾਫਾ ਕਰੇਗੀ ਜਾਂ ਨਹੀਂ। The world has changed over the past 4 weeks. Seeing Vladimir Putin choose to not just invade a peaceful democratic nation, but to actually challenge the peace and stability that has led to unprecedented prosperity for Europe, for the Americas, for the world over the past 70 years, means that we will need to continue to step up. The good thing is, over the past number of years, as a government, we have continued to step up. We've increased our investments in defense. We've increased our contributions to NATO. And we are right now, in the context of the budget and in the context of the upcoming NATO meeting, as we signed on to the NATO declaration today, we'll continue to look at how we will continue to step up. First of all, our commitment to continue to invest more in our military is something that this government has been committed to for many years. Unlike when under the previous government spending on defense dipped to below 1% of GDP, we've actually moved forward on investing more, including with Strong, Secure and Engaged, which is a ambitious commitment to increase the capacity and support for the Canadian Armed Forces to have the kinds of equipment and ability to do the things that Canadians expect them to be able to do around the world, for NATO, for allies and partners in UN peacekeeping and elsewhere. So we have always been committed to doing more on defense, and we will continue to do that. The agreement with the NDP is very much about delivering on specific things for Canadians, but doesn't in any way impact on the choices we make in areas not covered by that agreement. Canadians expect us to be fiscally responsible and
do the things that they need us to invest in. That's exactly what we've always done and what we will continue to do. ਉਧਰ ਟਰੂਡੋ ਦੀ ਅਗਵਾਈ ਵਿੱਚ ਲਿਬਰਲਸ ਦੇ ਵੱਲੋਂ 7 ਅਪ੍ਰੈਲ ਨੂੰ ਫੈਡਰਲ ਸਰਕਾਰ ਦੀ ਵਿੱਤੀ ਸਥਿਤੀ ਬਾਰੇ ਜਾਣਕਾਰੀ ਮੁਹੱਈਆ ਕਰਵਾਈ ਜਾਣੀ ਹੈ ਤੇ ਇਸ ਦੇ ਦੌਰਾਨ ਮਹਿੰਗਾਈ ਦਰ ਵਿੱਚ ਹੋਏ ਵਾਧੇ ਸਮੇਤ ਅਰਥਚਾਰੇ ਦੀ ਸਥਿਤੀ ਬਾਰੇ ਸਰਕਾਰ ਦਾ ਨਜ਼ਰੀਆ ਵੀ ਸਪਸ਼ਟ ਕੀਤਾ ਜਾਣਾ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਆਖਿਆ ਕਿ ਸਰਕਾਰ ਜਾਣਦੀ ਹੈ ਕਿ ਦੇਸ਼ ਦੀ ਵਿੱਤੀ ਸਥਿਤੀ ਬਾਰੇ ट्रांसपेरेंट रहना कितना अहम है। दूजे पासे इस उत्ते माहिरां वालों यह भी चेतावनी दी जा रही है कि इन्ने ज़्यादा खर्चों के कारण महंगाई होर भी वध सकती है। माहिरां दा मनना है कि इन्फ्लेशन होर वधेगी जो सेहतमंद नहीं होगी। ਵਿੱਤੀ ਮਾਹਰਾਂ ਨੇ ਕਿਹਾ ਕਿ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਅਜਿਹੀਆਂ ਨੀਤੀਆਂ ਨਾ ਅਪਣਾਈਏ ਜਿਸ ਨਾਲ ਖਪਤ ਹੋਰ ਵਧੇ, ਮੰਗ ਹੋਰ ਵਧੇ ਤੇ ਜਿਸ ਨਾਲ ਇਨਫਲੇਸ਼ਨ ਹੋਰ ਵਧ ਜਾਵੇ। ਕੈਨੇਡਾ ਵਿੱਚ ਘਰਾਂ ਦੀਆਂ ਕੀਮਤਾਂ ਹੋਰ ਵਧ ਰਹੀਆਂ ਨੇ ਤੇ ਜਸਟਿਨ ਟਰੂਡੋ ਸਰਕਾਰ ਦੇ ਵਾਅਦੇ ਕਰਨ ਦੇ ਬਜਾਏ ਅਜੇ ਇਸ ਪਾਸੇ ਵੱਲ ਕਦਮ ਨਹੀਂ ਪੁੱਟੇ ਗਏ ਹੈ। ਪਿਛਲੇ ਸਮੇਂ ਤੋਂ ਸਰਕਾਰ ਘਾਟੇ ਵਾਲਾ ਬਜਟ ਪੇਸ਼ ਕਰਦੀ ਆ ਰਹੀ ਹੈ। ਹੁਣ ਘਾਟੇ ਵਾਲੇ ਬਜਟ ਦੇ ਵਿੱਚ ਸਰਕਾਰ ਆਮਦਨ ਤੋਂ ਵੱਧ ਖਰਚ ਕਰਨ ਦੀ ਵਿਵਸਥਾ ਕਰਦੀ ਹੈ ਤੇ ਇਸ ਨੂੰ ਘਾਟੇ ਦੀ ਵਿੱਤੀ ਪ੍ਰਣਾਲੀ ਵੀ ਕਿਹਾ ਜਾਂਦਾ ਹੈ। ਜਦੋਂ ਸਰਕਾਰ ਦੇ ਕੋਲ ਲੋਕ ਭਲਾਈ ਸਕੀਮਾਂ ਦੇ ਲਈ ਲੋੜੀਂਦਾ ਪੈਸਾ ਨਹੀਂ ਹੁੰਦਾ ਤਾਂ ਸਰਕਾਰ ਅਜਿਹਾ ਬਜਟ ਪੇਸ਼ ਕਰ ਦਿੰਦੀ ਹੈ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਘਾਟੇ ਦਾ ਬਜਟ ਪੇਸ਼ ਹੀ ਕਿਉਂ ਕੀਤਾ ਜਾਂਦਾ ਹੈ। ਘਾਟੇ ਵਾਲਾ ਬਜਟ ਕੋਈ ਆਮ ਬਜਟ ਨਹੀਂ ਹੁੰਦਾ। ਇਸ ਤਰ੍ਹਾਂ ਦਾ ਬਜਟ ਕਿਸੇ ਵੀ ਨਿੱਜੀ ਖੇਤਰ ਦੀ ਕੰਪਨੀ ਵਿੱਚ ਦੇਖਣ ਨੂੰ ਨਹੀਂ ਮਿਲਦਾ। ਨਿੱਜੀ ਖੇਤਰ ਦਾ ਟੀਚਾ ਖਰਚ ਕਰਨਾ ਨਹੀਂ, ਮੁਨਾਫਾ ਕਮਾਉਣਾ, ਪਰ ਸਰਕਾਰ ਦਾ ਟੀਚਾ ਵਿਕਾਸ ਕਰਨਾ ਹੈ। ਲੋਕਾਂ ਨੂੰ ਵੱਡੀ ਪੱਧਰ ਤੇ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣਾ ਅਤੇ ਉਹਨਾਂ ਦੇ ਹਾਲਾਤ ਸੁਧਾਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸੇ ਕਰਕੇ ਸਰਕਾਰ ਆਮਦਨ ਤੋਂ ਵੱਧ ਖਰਚ ਕਰਕੇ ਘਾਟੇ ਵਾਲਾ ਬਜਟ ਅਪਣਾਉਂਦੀ ਹੈ। ਹੁਣ ਇਹ ਜਦੋਂ ਘਾਟੇ ਵਾਲਾ ਬਜਟ ਸਾਹਮਣੇ ਆਉਂਦਾ ਇਸ ਦਾ ਆਮ ਇਨਸਾਨ ਦੇ ਉੱਤੇ ਕੀ ਅਸਰ ਪੈਂਦਾ? ਘਾਟੇ ਵਾਲੇ ਬਜਟ ਦਾ ਆਮ ਆਦਮੀ ਤੇ ਵੱਡਾ ਅਸਰ ਪੈਂਦਾ। ਇਸ ਦਾ ਬਹੁਤਾ ਅਸਰ ਸਰਕਾਰ ਦੀਆਂ ਬਜਟ ਨੀਤੀਆਂ ਤੇ ਐਲਾਨਾਂ ਤੇ ਹੁੰਦਾ। ਇਸੇ ਕਾਰਨ ਸਰਕਾਰ ਦਾ ਬਜਟ ਦੇਸ਼ ਦੀ ਆਰਥਿਕਤਾ ਦਾ ਸ਼ੀਸ਼ਾ ਹੁੰਦਾ ਹੈ ਕਿਉਂਕਿ ਇਸ ਵਿੱਚ ਸਰਕਾਰ ਦੱਸਦੀ ਹੈ ਕਿ ਉਹ ਆਪਣੇ ਖਰਚਿਆਂ ਦੇ ਲਈ ਪੈਸਾ ਕਿਵੇਂ ਇਕੱਠਾ ਕਰੇਗੀ। ਇਸ ਦੇ ਲਈ ਸਰਕਾਰ ਸਿੱਧੇ ਤੇ ਅਸਿੱਧੇ ਟੈਕਸ ਲਗਾਉਣ ਤੋਂ ਇਲਾਵਾ ਵਿੱਤੀ ਬਾਜ਼ਾਰ ਤੋਂ ਵੀ ਕਰਜ਼ਾ ਲੈ ਸਕਦੀ ਹੈ। ਹੁਣ ਇਸ ਦਾ ਸਿੱਧਾ ਅਸਰ ਬਾਜ਼ਾਰ ਦੇ ਉੱਤੇ ਹੁੰਦਾ, ਮਾਰਕੀਟ ਤੇ ਪੈਂਦਾ। ਇਸ ਦਾ ਕਾਰਨ ਇੱਕ ਨਹੀਂ ਸਗੋਂ ਕਈ ਹੈ। ਜਿੱਥੇ ਸਰਕਾਰ ਸਿਰਫ ਟੈਕਸ ਲਗਾ ਕੇ ਕਈ ਵਸਤੂਆਂ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਕਰਨ ਦਾ ਕੰਮ ਨਹੀਂ ਕਰਦੀ, ਸਗੋਂ ਉਹਨਾਂ ਵਸਤੂਆਂ ਦੇ ਨਿਰਮਾਣ ਸਮੱਗਰੀ ਤੇ ਟੈਕਸ, ਉਹਨਾਂ ਦੀ ਆਵਾਜਾਈ ਨੂੰ ਪ੍ਰਭਾਵਿਤ ਕਰਨ ਵਾਲੇ ਪੈਟਰੋਲ, ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਘਾਟਾ ਹੋ ਸਕਦਾ ਹੈ। ਹੁਣ ਘਾਟੇ ਵਾਲੇ ਬਜਟ ਤੋਂ ਸਾਨੂੰ ਖਤਰਾ ਕੀ ਹੋ ਸਕਦਾ ਹੈ? ਸਭ ਤੋਂ ਵੱਡਾ ਖਤਰਾ ਵੱਧਦੀ ਮਹਿੰਗਾਈ ਹੈ। ਘਾਟੇ ਵਾਲੇ ਬਜਟ ਦੇ ਕਾਰਨ ਵੱਧ ਪੈਸਾ ਬਾਜ਼ਾਰ 'ਚ ਆਉਂਦਾ ਜਿਸ ਨਾਲ ਮਹਿੰਗਾਈ ਵੱਧਦੀ ਹੈ। ਇਹ ਪੈਸਾ ਕੇਂਦਰੀ ਬੈਂਕ ਤੋਂ ਆਉਂਦਾ। ਜੇਕਰ ਹਾਲਾਤ ਵਿਗੜਦੇ ਆ ਤਾਂ ਮੰਦੀ ਵੀ ਆ ਸਕਦੀ ਹੈ ਤੇ ਦੂਜੇ ਪਾਸੇ ਕਈ ਵਾਰ ਆਰਥਿਕ ਗਤੀਵਿਧੀਆਂ ਘਟ ਜਾਂਦੀਆਂ ਤੇ ਇਸ ਨੂੰ ਵਧਾਉਣ ਦੇ ਲਈ ਪੈਸਾ ਬਾਜ਼ਾਰ 'ਚ ਪਾਉਣਾ ਪੈਂਦਾ। ਪਰ ਇਸ ਦੇ ਨਾਲ ਇਹ ਵੀ ਜ਼ਰੂਰੀ ਹੈ ਕਿ ਪੈਸੇ ਨਾਲ ਆਰਥਿਕ ਗਤੀਵਿਧੀਆਂ ਵਧਣੀਆਂ ਚਾਹੀਦੀਆਂ ਜਾਂ ਨਹੀਂ। ਮੰਦੀ ਹੋਰ ਵੀ ਖਤਰਨਾਕ ਬਣ ਜਾਂਦੀ ਹੈ। ਬਜਟ ਤਾਂ ਹੁਣ ਸਾਨੂੰ 7 ਤਰੀਕ ਨੂੰ ਪਤਾ ਲੱਗ ਜਾਣਾ ਕਿ ਕੀ ਹੋਣਾ ਬਜਟ ਦਾ, ਪਰ ਬਹੁਤ ਵੱਡੀਆਂ ਚੀਜ਼ਾਂ ਸਰਕਾਰ ਦੇ ਇਹ ਬਜਟ ਲਿਸਟ ਦੇ ਵਿੱਚ ਨੇ। ਕੋਵਿਡ-19, BC ਦੇ ਵਿਚਲੇ ਹੜ੍ਹ, ਜੰਗਲੀ ਅੱਗਾਂ ਸਮਰ ਦੇ ਵਿੱਚ ਲੱਗੀਆਂ ਸੀ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡਾ ਇੰਪੈਕਟ ਜੰਗ ਲੱਗੀ ਹੈ। ਯੂਕਰੇਨ ਅਤੇ ਰੂਸ ਦੇ ਵਿਚਕਾਰ ਜਿਹੜੀ ਇਹ ਵਾਰ ਚੱਲ ਰਹੀ ਹੈ, ਇਸ ਦਾ ਸਭ ਤੋਂ ਵੱਡਾ ਬਜਟ ਦੇ ਵਿੱਚ ਜਿਹੜਾ ਉਹ ਦੇਖਣਾ ਬਣਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਖਰਚੇ ਸਰਕਾਰ ਨੇ ਕੀਤੇ। ਹੋਰ ਵੱਡੇ ਵੱਡੇ ਖਰਚੇ ਸਰਕਾਰ ਦੇ ਇਸ ਬਜਟ ਵਿੱਚ ਆਉਣ ਦੀ ਉਮੀਦ ਹੈ ਤੇ ਇਸ ਵਾਰ ਵੀ ਘਾਟਾ ਵਾਲਾ ਬਜਟ ਦੇਖਣ ਦੀ ਉਮੀਦ ਹੈ। ਹੁਣ NDP ਇਸ ਦਾ ਸਮਰਥਨ ਕਰੇਗੀ। ਇਹ ਪਹਿਲੀ ਵਾਰ ਹੋਵੇਗਾ ਕਿ ਲਿਬਰਲ ਤੇ NDP ਜਿਹੜੇ ਕੋਲੀਸ਼ਨ ਐਗਰੀਮੈਂਟ ਜਿਹੜਾ ਉਹਨਾਂ ਦਾ ਹੋਇਆ, ਉਹ ਐਗਰੀਮੈਂਟ ਦੇ ਤਹਿਤ ਇਹ ਬਜਟ ਪਾਸ ਕੀਤਾ ਜਾਣਾ। ਕਿਸ ਤਰ੍ਹਾਂ ਦਾ ਇਹ ਬਜਟ ਹੋਵੇਗਾ ਤੁਹਾਡੇ ਤੱਕ ਇਨਫੋਰਮੇਸ਼ਨ ਜ਼ਰੂਰ ਪਹੁੰਚਾਈ ਜਾਣੀ ਹੈ। ਦੇਖਦੇ ਰਹੋ ਸਾਂਝਾ TV ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।